ਦੇਖੋ ਕਿਵੇਂ ਨਾਲ ਨਾਲ ਮਿਲ ਕੇ ਚੱਲ ਰਹੇ ਨੇ, ਉਵੇਂ ਆਪਾਂ ਕਿਵੇਂ ਰੋਜ਼ ਅਤੇ ਕੋਲਮਸ ਨੂੰ ਮਿਲਾ ਕੇ ਮੈਟ੍ਰਿਸਿਸ ਦੀ ਮਲਟੀਪਲਾਈ ਕਰਨੀ ਹੈ, ਆਓ ਦੇਖੀਏ। ਚੈਪਟਰ 3 ਮੈਟ੍ਰਿਸਿਸ ਦੀ 3.2 ਦਾ ਜਿਹੜਾ ਬਹੁਤ ਇੰਪੋਰਟੈਂਟ ਟੌਪਿਕ ਕਰਨਾ ਅਤੇ ਥੋੜ੍ਹਾ ਬੱਚੇ ਕਨਫਿਊਜ਼ ਹੁੰਦੇ ਆ ਉਹ ਕੀ ਹੈ, ਮਲਟੀਪਲੀਕੇਸ਼ਨ ਆਫ ਮੈਟ੍ਰਿਸ। ਕੱਲ੍ਹ ਆਪਾਂ ਦੋ ਟੌਪਿਕ ਕੀਤੇ ਆ, ਮੈਟ੍ਰਿਸਿਸ ਦਾ ਜੋੜ ਅਤੇ ਮਾਈਨਸ ਆਹੀ ਕੀਤੇ ਸੀ ਨਾ, ਅੱਜ ਮਲਟੀਪਲਾਈ ਕਰਨੀ। ਮਲਟੀਪਲਾਈ ਵਿੱਚ ਦੋ ਚੀਜ਼ਾਂ ਦੇਖ ਲਈ, ਪਹਿਲੀ ਗੱਲ ਮੰਨ ਲਓ ਇੱਕ ਮੈਟ੍ਰਿਸਿਸ ਹੈਗਾ 2x2 ਦਾ, ਮੈਂ ਇੱਕ ਆਮ ਬਹੁਤ ਸੌਖੀ ਹੋਈ ਐਗਜ਼ਾਮਪਲ ਆ ਲੈਂਦਾ, ਠੀਕ ਹੈ ਜੀ। ਹੁਣ ਇੱਕ ਮੈਟ੍ਰਿਕਸ ਹੈਗਾ, ਇਹ ਕਿੰਨੇ ਆਰਡਰ ਦਾ ਹੋ ਗਿਆ, 2x1 ਪਹਿਲੇ ਦਾ ਰੋ ਆਉਂਦਾ, ਦੂਜੇ ਦਾ ਕੋਲਮ, ਯਾਨੀ ਕਿ ਇਹਦਾ ਜਵਾਬ ਆਊਗਾ 2:1। ਸਮਝ ਲੱਗੀ? ਜਦੋਂ ਦੋ ਮੈਟ੍ਰਿਸਿਸ ਨੂੰ ਮਲਟੀਪਲਾਈ ਕਰਨਾ ਹੈ ਤਾਂ ਜਿਹੜਾ ਜਵਾਬ ਮੈਟ੍ਰਿਸਿਸ ਆਊਗਾ ਉਹ ਕਿੱਦਾਂ ਦਾ ਹੋਊਗਾ, ਹੁੰਦੀਆਂ ਪਹਿਲੇ ਮੈਟ੍ਰਿਕਸ ਦੇ ਨੰਬਰ ਆਫ ਰੋਜ਼ ਹੋਣਗੀਆਂ, ਦੂਜੇ ਮੈਟ੍ਰਿਕਸ ਦੇ ਨੰਬਰ ਆਫ ਕੋਲਮ, ਯਾਨੀ 2:1। ਹੁਣ ਕਰਨਾ ਕਿਵੇਂ ਹੈ, ਪਹਿਲੇ ਮੈਟ੍ਰਿਕਸ ਦੀ ਰੋ ਯਾਦ ਕਰਨ ਦਾ ਤਰੀਕਾ, ਕੰਨ ਐ ਫੜ ਲੋ ਚਾਹੇ ਘੁਮਾ ਕੇ ਫੜ ਲੋ, ਗੱਲ ਤਾਂ ਇੱਕੋ ਹੀ ਆ, ਪਹੁੰਚ ਨਾ ਇੱਕ ਜਗ੍ਹਾ ਹੀ, ਐਵੇਂ ਤੇ ਐਵੇਂ। ਸਮਝ ਲੱਗੀ? ਹੁਣ ਇਹਨੂੰ ਇਹਦੇ ਨਾਲ ਗੁਣਾ ਕੀਤਾ, 1 5 5 5 ਪਲੱਸ ਫਿਰ ਐਵੇਂ ਤੇ ਐਵੇਂ ਤੋਰਨਾ, ਦੋ ਨੂੰ ਕਿੰਨਾ ਗੁਣਾ ਕਰਨਾ, 6 ਨਾਲ, ਠੀਕ ਹੈ ਜੀ। ਤੇ ਜਵਾਬ ਕਿੰਨਾ ਆਇਆ, 1 5 5 ਪਲੱਸ 2 6 12, 12 ਦੇ 5 ਕਿੰਨੇ ਹੋ ਗਏ, 17। ਹੁਣ ਅੱਗੇ ਆਹ ਦੂਜੀ ਰੋ ਤੇ 3 5 ਨਾਲ ਗੁਣਾ ਕੀਤਾ, ਪਲੱਸ 4 6 ਨਾਲ, ਹੁਣ 3 5 15 ਪਲੱਸ 6 4 24, ਕਿੰਨਾ ਜਵਾਬ ਆ ਗਿਆ, 2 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
ਕਨਫਿਊਜ਼ ਹੋਏ ਨੇ ਕਿ ਅੱਛਾ ਇਹਦੀ ਉਦੋਂ ਜਿਹੜਾ ਗੁਣਾ ਕਰਨਾ ਉਹ ਕਿੱਥੇ ਲਿਖਣਾ, ਇੱਥੇ ਲਿਖਣਾ, ਇੱਥੇ ਲਿਖਣਾ, ਇਹ ਪੰਗਾ ਪੈ ਜਾਂਦਾ ਕਈ ਵਾਰ ਕਨਫਿਊਜ਼ਨ ਹੋਏ ਨੇ। ਇਹ ਕਿੰਨੇ ਆ ਇਹਦਾ ਆਰਡਰ? ਦੋ ਬਾਏ ਤਿੰਨ, ਦੋ ਬਾਏ ਤਿੰਨ, ਦੋ ਰੋਜ਼ ਤੇ ਤਿੰਨ ਵਾਰ, ਇਹਦਾ ਤਿੰਨ ਬਾਏ ਦੋ, ਤਿੰਨ ਰੋਜ਼ ਤੇ ਦੋ ਵਾਰ, ਜਵਾਬ ਕਿੰਨਾ ਹੋਊਗਾ? ਦੋ ਬਾਏ ਦੋ, ਦੋ ਬਾਏ ਪਹਿਲੇ ਦੀਆਂ ਰੋਜ਼, ਯਾਨੀ ਕਿ ਪਹਿਲਾ ਤੇ ਅਖੀਰਲਾ ਚੱਕਰ, ਇੱਧਰੋਂ ਵੀ ਪਹਿਲਾਂ ਉੱਧਰੋਂ ਅਖੀਰ, ਦੋ ਬਾਏ ਦੋ ਜਵਾਬ।
ਹੁਣ ਦੇਖਿਓ ਤੁਹਾਨੂੰ ਮਿੰਟੋ ਮਿੰਟ ਆਣਾ ਐਵੇਂ ਚੱਲਣਾ ਹਾਂਜੀ ਤਿੰਨ ਦੂਨੇ ਛੇ ਇੱਕ ਮਾਈਨਸ ਇੱਕ ਨੂੰ ਇੱਕ ਨੰਬਰ ਇੱਕ ਤਾਂ ਮਾਈਨਸ ਇੱਕ ਆ ਗਈ ਇੱਕ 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 ਦੇ ਨਾਲ ਮਾਈਨਸ ਤਿੰਨ ਤੀਏ ਨੌਂ ਆ ਹੋ ਗਿਆ ਪਹਿਲੀ ਗੱਲ ਹਾਂਜੀ ਠੀਕ ਹੈ ਹੁਣ ਇਹਨੂੰ ਕਿੰਨਾ ਆਪਣਾ ਕਰਨਾ ਦੂਜੇ ਨਾਲ ਹਾਂਜੀ ਪਹਿਲੀ ਰੋ ਦੇ ਦੂਜਾ ਰੋ ਯਾਰ ਜੇ ਤੁਸੀਂ ਕਹਿੰਦੇ ਐਵੇਂ ਕਰਨਾ ਕਿ ਪਹਿਲਾਂ ਸਾਰੀਆਂ ਰੋਆਂ ਦਾ ਕਰ ਲਓ ਫਿਰ ਸਾਰੇ ਕੋਲਮ ਉਹ ਜਿਵੇਂ ਤੁਹਾਡਾ ਜੀ ਕਰ ਜਵਾਬ ਸੇਮ ਆ ਮੇਰੇ ਕਹਿਣ ਦਾ ਮਤਲਬ ਹੈ ਆਪਾਂ ਇੱਥੇ ਪਹਿਲੀ ਰੋ ਤੇ ਪਹਿਲਾ ਪਾਉਣ ਚੱਕਿਆ ਠੀਕ ਹੈ ਇਹ ਪਹਿਲੀ ਆਪਣਾ ਐਲੀਮੈਂਟ ਬਣ ਗਿਆ ਹੁਣ ਜੇ ਦੂਜੀ ਰੋ ਤੇ ਪਹਿਲਾ ਪਾਉਣ ਚੱਕੋਗੇ ਤੇ ਕਿੰਨਾ ਐਲੀਮੈਂਟ ਬਣੂਗਾ ਏ ਟੂ ਵਨ ਬਣੂਗਾ ਹੈਨਾ ਜੇ ਆਪਾਂ ਪਹਿਲੀ ਰੋ ਤੇ ਦੂਜਾ ਪਾਉਣ ਚੱਕਾਂਗੇ ਤਾਂ ਕਿੰਨਾ ਬਣੂਗਾ ਪਹਿਲੀ ਰੋ ਯਾਨੀ ਕਿ ਏ ਵਨ ਤੇ ਦੂਜਾ ਕੋਲਮ ਯਾਨੀ ਕਿ ਆਪਾਂ ਐਲੀਮੈਂਟ ਐਵੇਂ ਹੀ ਲਿਖ ਰਹੇ ਸੀ ਪਹਿਲਾਂ ਰੋ ਲਿਖਦੇ ਸੀ ਦੂਜਾ ਕੋਲਮ ਨੰਬਰ ਲਿਖਦੇ ਸੀ ਹੁਣ ਇਹਦੀ ਪਹਿਲੀ ਰੋ ਪਹਿਲੀ ਹੈ ਦੂਜਾ ਕੋਲਮ ਇਹ ਦੂਜੀ ਰੋ ਹੈ ਯਾਨੀ ਕਿ ਏ ਟੂ ਹੋ ਗਿਆ ਤੇ ਕੋਲਮ ਆ ਕਿੰਨਾ ਦੂਜਾ ਸਮਝ ਲੱਗ ਗਈ ਹੁਣ ਕਰੀਏ ਆਪਾਂ ਹੁਣ ਦੱਸੋ ਪਹਿਲਾਂ ਇੱਧਰ ਕਰਨਾ ਕਿ ਇੱਧਰ ਕਰਨਾ ਏ ਵਨ ਟੂ ਕਰ ਲਈਏ ਚਲੋ ਮਾਈਨਸ ਇੱਕ ਨੂੰ ਮਾਈਨਸ ਤਿੰਨ ਪੂਰਾ ਕੀਤਾ ਮਾਈਨਸ ਇੱਕ ਨੂੰ ਜੇ ਤੁਸੀਂ ਕਹਿੰਦੇ ਮੈਂ ਅਲੱਗ ਅਲੱਗ ਪੂਰਾ ਲਿਖ ਦਿੰਦੀ ਹਾਂ ਮਾਈਨਸ ਇੱਕ ਨੂੰ ਤਿੰਨ ਐਵੇਂ ਕਿ ਸਿੱਧਾ ਹੀ ਠੀਕ ਹੈ ਸਿੱਧੇ ਸਹੀ ਠੀਕ ਹੈ ਮਾਈਨਸ ਇੱਕ ਨੂੰ ਮਾਈਨਸ ਤਿੰਨ ਪੂਰਾ ਕੀਤਾ ਪਲੱਸ ਥ੍ਰੀ ਆ ਗਈ ਥ੍ਰੀ ਜ਼ੀਰੋ ਨੂੰ ਜ਼ੀਰੋ ਨਾਲ ਜ਼ੀਰੋ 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 ਦੋ ਏਕਾਂ ਦੋ ਦੋ ਠੀਕ ਹੈ ਜੀ ਹੁਣ ਦੋ ਵਨ ਹੈ ਨਾ ਹਾਂਜੀ ਦੂਜੀ ਰੋ ਤੇ ਪਹਿਲਾ ਕੋਲਮ ਕੋਲਮ ਮਾਈਨਸ ਇੱਕ ਤੇ ਦੋ ਮਾਈਨਸ ਦੋ ਮਾਈਨਸ ਦੋ ਮਾਈਨਸ ਇੱਕ ਮਾਈਨਸ ਤਿੰਨ ਪਲੱਸ ਤਿੰਨ ਜੀਰੋ ਜੀਰੋ ਦਾ ਦੋ ਏਕਮ ਆਪਾਂ ਗਲਤ ਤਾਂ ਨੀ ਕਰ ਗਏ ਇੱਥੇ ਤਿੰਨ ਆ ਗੜਬੜ ਕਰ ਗਏ ਬਈ ਦੇਖੋ ਇੱਥੇ ਤੁਸੀਂ ਵੀ ਦੇਖਿਆ ਨੀ ਆਪਾਂ ਸੇਵ ਕਰ ਗਏ ਆਹ ਕਰਨਾ ਸੀ ਤਿੰਨ ਮਾਈਨਸ ਤਿੰਨ ਮਾਈਨਸ ਨੌ ਮਾਈਨਸ ਇੱਕ ਜੀਰੋ ਦਾ ਤਿੰਨ ਏਕਮ ਠੀਕ ਹੈ ਜੀ ਹੁਣ ਅੱਗੇ ਜਵਾਬ ਕਿੰਨਾ ਹੋਗਾ ਨੌ ਤੇ ਛੇ ਪੰਦਰਾਂ ਪੰਦਰਾਂ ਚ ਕੱਢੇ ਇਹਦਾ ਮਾਈਨਸ ਛੇ ਜੇ ਭੁਲੇਖਾ ਪੈਂਦਾ ਹੈ ਇੱਕ ਤਰੀਕਾ ਹੋ ਮੰਨ ਲਓ ਆਪਾਂ ਆਰਡਰ ਦਾ ਕੱਢ ਲਿਆ ਦੋ ਬਾਏ ਦੋ ਵਨ ਹੁਣ ਇਹਦੇ ਐਲੀਮੈਂਟਸ ਲਿਖ ਲਓ ਏ ਵਨ ਟੂ ਏ ਵਨ ਵਨ ਹੈ ਏ ਵਨ ਟੂ ਏ ਟੂ ਵਨ ਏ ਟੂ ਪਹਿਲਾ ਨੰਬਰ ਰੋ ਦਾ ਦੂਜਾ ਨੰਬਰ ਕੋਲਮ ਉਵੇਂ ਚੱਲੀ ਪਈ ਪਹਿਲੀ ਰੋ ਤੇ ਪਹਿਲਾ ਕੋਲਮ ਗੁਣਾ ਕਰਨਾ ਏ ਵਨ ਟੂ ਹੈ ਪਹਿਲੀ ਰੋ ਤੇ ਕਿੰਨਾ ਕੋਲਮ ਗੁਣਾ ਕਰਨਾ ਦੋਵੇਂ ਤਰੀਕੇ ਸਮਝ ਲੱਗ ਗਈ ਮਲਟੀਪਲੀਕੇਸ਼ਨ ਪਤਾ ਚੱਲ ਗਿਆ ਦੋ ਮੈਟ੍ਰਿਸਿਸ ਨੂੰ ਕਿਵੇਂ ਮਲਟੀ ਉਸ ਤੋਂ ਬਾਅਦ ਇੱਕ ਛੋਟਾ ਜਿਹਾ ਟੌਪਿਕ ਹੈ ਇੱਕ ਮੈਟ੍ਰਿਕਸ
ਸਕੇਲਰ ਨਾਲ ਮਲਟੀਪਲਾਈ ਕਰਨਾ ਬਾਏ ਕੋਈ ਵੀ ਨੰਬਰ 3 ਕੋਈ ਵੀ ਸਕੇਲਰ ਮਾਈਨਸ 3 4 6 ਕਿਵੇਂ ਮਲਟੀਪਲਾਈ ਕਰਾਂਗੇ ਜੇ ਆਪਾਂ ਦੋ ਮੈਟ੍ਰਿਸਿਸ ਦੇ ਮਲਟੀਪਲਾਈ ਸਿੱਖੀ ਤਾਂ ਸੌਖਾ ਹੀ ਹੈ ਕੀ ਕਰਨਾ ਆ ਨੰਬਰ ਨੂੰ ਇਕੱਲੇ ਇਕੱਲੇ ਨਾਲ ਜਾ ਕੇ ਗੁਣਾ ਜੇ ਇੱਥੇ ਮਾਈਨਸ ਹੁੰਦਾ ਮਾਈਨਸ 3 ਨੂੰ ਕਿਹੜਾ ਗੁਣਾ ਕੀਤਾ ਮਾਈਨਸ ਮਾਈਨਸ 3 ਨੂੰ 2 ਨਾਲ ਮਾਈਨਸ 3 ਨੂੰ 3 ਨਾਲ ਮਾਈਨਸ 12